अगे सारे उदो मैं क्या ही भी मेरे को आ मैं दही दे बच्चे ओ कटी फेर कहीं नहीं कुत्ता आदमी है तू कुत्ता बुलडॉग एक नंबर का कुत्ता है तू साले कुत्ता मैं वापस ही होना मैं वापस ही होना मैं तो अच्छा टोंट पर तो दुखी आया ट्रिप वास्ते निकल ही जाइए घरों तुर पवांगे पर गोवा का व्लॉग शुरू करांगे आपां स्टेशन तो ठीक है सो हुण आपां चले आ जी माड़ा मंगू जी वाल अपने ठीक है तो उन्होंने प्रमोशन कर उस तो बाद फिर आपां जाना वा माया दे जानी है ओए होए होए इन्ना पैसा भाजी चल चल बस कर ते हुण माड़ा जिहा चलने आपां उधर ते राजा आउण राजा नहीं आया आउण लगा आ करके देखी जे तक हुंदा ते ठीक ने तक करा लांगे ते आ राजू ने एयरपोर्ट आ नवा नहीं लगदा भाई जिहड़ा आ लाके देखी रबड़ कित्थे गई इहदी रबड़ी ते टुट गई है ना किद्दां टुट गई विच सुटदी जिथे जिथे डिग्गी होवे उथे नहीं होगा चलो देखते हैं आप पहुंचते मंगू जी को भी सही कराने तो बाकी मिलते हैं राजा भी आ फिर चलीए फिर बाकी ब्लॉग अगर कंटिन्यू करते हैं आप उदो देना कपड़े भी नहीं क्डे बैग ग्डी के साथ टिकट नहीं बुक हुई हम टिकटा बुक हो गई अपन हम कपड़े कटते हैं आप बाकी पैकिंग करते हैं अच्छ राती क्योंकि अज है गई 22 तरीक चलो खत्म हो ही गई परसों तुरना भी है फिर आप दो दिन बाद चलीए राजे फोन कर यार पानी पी लिए एक बारी प्यास लग गई मैं टूटी वेचते सारी प्यास लग जाती पानी पी जाइए पहुंच गया मंगू जी होना को तो हम आप चले गोवा तक पता ही है तो मैं क्या मंगू जी होना एक बारी हो आइए साढ़े एप्पल से राजे जो आप गए गोवा दुबई उदो आप लै गए आईफोन मिनी ठीक है हम आप लैके चले वर्चू का फोन चेक करो तुम सारे ने जो लेना वा इतने मैं भाई होना कार्ड दिखा नंबर भाई होना लिखा वा ठीक है आ चेक करो ਇਹਦੇ ਉੱਤੇ ਭਾਈ ਹੁਣਾਂ ਦਾ ਕੰਟੈਕਟ ਨੰਬਰ ਹੈਗਾ ਤੇ ਸੇਮ ਨਾਮ ਤੋਂ ਇੰਸਟਾਗ੍ਰਾਮ ਤੇ ਸਨੈਪਚੈਟ ਦੇ ਉੱਤੇ ਅਕਾਊਂਟ ਆ ਮੋਬਾਈਲ ਨੰਬਰ ਇੱਥੇ ਹੈਗਾ ਤੇ ਐਡਰੈਸ ਵੀ ਹੈਗਾ ਤੁਸੀਂ ਸਾਰੇ ਜਣੇ ਵਿਜ਼ਿਟ ਕਰਕੇ ਭਾਈ ਹੁਣਾਂ ਕੋਈ ਵੀ ਫੋਨ ਬਾਏ ਕਰ ਸਕਦੇ ਐਪਲ ਦੇ ਤੇ ਭਾਈ ਹੁਣੀ ਰਾਜੇ ਆ ਆ ਚੈੱਕ ਕਰੋ ਇਹ ਤਾਂ ਮਾਡਲ ਛੋਟੇ ਆ ਉਹਦੇ ਟੇਰਾ ਟੇਰ ਲਾ ਕੇ ਰੱਖਿਆ ਹੋਇਆ 13 ਪ੍ਰੋ ਦਾ ਠੀਕ ਆ ਤੇ 14 ਫੋਨ ਤੁਹਾਨੂੰ ਪਤਾ 14 ਸਤੰਬਰ ਨੂੰ ਰਿਲੀਜ਼ ਹੋਣ ਵਾਲਾ ਵਾ ਸਿਰਫ ਤੋਂ ਸਿਰਫ 14-15 ਤਰੀਕ ਦੇ ਵਿੱਚ ਹੀ ਤੁਹਾਨੂੰ ਜਿੱਦਾਂ ਰਿਲੀਜ਼ ਹੋਊਗਾ ਉਹਦੇ ਅਗਲੇ ਦਿਨ ਹੀ ਤੁਹਾਨੂੰ ਮਿਲੂਗਾ ਬੁਕਿੰਗ ਸਟਾਰਟ ਹੈ ਬੁਕਿੰਗ ਕਰਾ ਲਓ ਪਹਿਲੇ ਦਿਨ ਪਹਿਲਾ ਮਾਡਲ ਲੈਣ ਵਾਸਤੇ ਬੁਕਿੰਗ ਕਰਾ ਲਓ ਪਹਿਲੇ ਦਿਨ ਪਹਿਲੀ ਡਿਲੀਵਰੀ ਦੇਵਾਂਗੇ ਥੈਂਕ ਯੂ ਓਕੇ ਜਾਣ ਲੱਗੇ ਮੈਂ ਆਹ ਫੋਨ ਲੈ ਕੇ ਜਾਣਾ ਸੀਗਾ ਇਹ ਹੈਗਾ ਵਰਚੂ ਦਾ ਹੈਂਡਮੇਡ ਫੋਨ ਆ ਤੇ ਇਹ ਹੈਗਾ ਵਾ ਸੇਮ ਟੂ ਸੇਮ ਸਿੱਧੂ ਬਾਈ ਨੇ ਭਾਈ ਹੋਣਾ ਕੋਲ ਲਿਆ ਸੀਗਾ ਐਸੇ ਸ਼ਾਪ ਤੇ ਆ ਕੇ ਭਾਈ ਹੋਣਾ ਨੇ ਆ ਫੋਨ ਬਾਏ ਕੀਤਾ ਸੀਗਾ ਸੇਮ ਡਰੈਗਨ ਵਰਜ਼ਨ ਤੇ ਮੈਂ ਵੀ ਆ ਫੋਨ ਲੈ ਕੇ ਚੱਲਾ ਵਾਂ ਕਿਉਂਕਿ ਪਿਛਲੇ ਦੁਬਈ ਵਾਲੇ ਮੈਂ ਲੈ ਕੇ ਗਿਆ ਸੀ ਆਈਫੋਨ ਮਿਨੀ ਸ਼ਾਪਿੰਗ ਤੇ ਬਣਦੀ ਆ ਥੋੜੀ ठीक है ए वाला मैं एक वक्री चीज लेके चलिए स्टेटस भाजी स्टेटस मेंटेन रखना पैंदा तां जिद्दा ओ रे भाजी ए तो मैं तुसी हुण बाई दे नाल ही कंपेयर कर छड्या लेवल सीधा ही वधाता ना फिर अड्डा लो भी आ फोन लेके चले बाकी तुहानूं दस दिए मैं कहा दस के लेके जाना चाहिए लो भी नवा फोन ते ए चला घरे ते आपां समान पैक कर लो फिर ए मेरा ही आ आ देखो मैं जैकटा भी लईयां तुहानूं पा के दिखाऊंगा पर कोई गल नहीं सेलिब्रिटी जैकटा पाउंदे हुंदे चलो भी जानते भाई ड्राइवर गाड़ी चलाओ खोल दे उन्हें पैसे कड़ने उन्हें पैसे कड़ने ओ भरावा बारी खोल पैसे कड़ने उन्हें आखो नवा फोन भाजी नवा फोन इतने सेम पौनी जाके अपन वर्चू भाजी रोकना बहुत अपने पैसा ही बड़ा भाजी ओही ताई तो कहने किधर लाना ही है ताई तो फोन लिया पैसा ही बड़ा किधर लाना ही है चल जानते भाजी ड्राइवर जाने दो घर को जाने दो चलिए घर हुण व्लॉग बनाउंदे आ बाद च नंबर वाला काम नवेड़ लिए फिर आ पैकिंग आ देखो सारा समान लो जी देखो नवा कवर लगे लो जी इतो देखे ना कवर लिया स्पॉन्सर होया मिस्टर मंगू जी लो
नवा फोन मैं दिखाना रुक आ जा भाई वर्चू लो जी देखो नवा फोन सिद्धू भाजी को भी एगा सेम टू सेम नाले सप्राइट पीए बीजी सप्राइट कली मुबारक आपको नए फोन किया सवेर बज गया चार 23 तरीक चार बज गए सवेर गिल साहब सौ गए बेचारे ठीक दे मेनू मसा ही कि जाके हूँ बुकिंग डन हो ग्रैंड हयात गोवा इन्नी ज़्यादा बुकिंग सी ना कि दसा 12 बजे का लगा 4 घंटे लग गए मैनू आ सिर्फ बुकिंग करते करते कमरे की 4 घंटे लग गए सिर्फ इन्नी बुकिंग करते करते जाओ यार ठीक है राजे बहुत ठीक बेचारा राजा मैं ठीक दे रहा आए हैं फिर अज चाचा जी पीला ब्लॉग वेख्या कि नहीं भाभी ने दिखाया गाने वाला ब्लॉग गाना तैयार करना है लो भी चाचा जी ने मेरा अज तक कोई ब्लॉग नहीं देखा सच्ची दसो कोई ब्लॉग वेख्या अज तक बर्थडे वाला बस इन्होंने मैं धक्के दिखाया जिसका ढिंड आन डेगा अज तक कोई ब्लॉग नहीं देखे इन्होंने मेरा सो आप आए जरूरी मीटिंग करके फगवाड़े तो हम चले आप कि भाई ज्वेलर स्पैशल गिफ्ट लैन कल फोन लिया शॉपिंग की थोड़ा सोना सोना बाय कर लिये गिफ्ट गुफ्ट ले आईए अभी भी चले आ बाकी जाके मिलते ठीक है शॉपिंग करके आए ज्वेलर्स गुजर वाले ज्वेलर्स तो ਇਹਦੇ ਵਿੱਚ ਕੀ ਸਮਾਨ ਹੈ ਇਹ ਤੁਹਾਨੂੰ ਦੱਸਣਾ ਅਤੇ ਚਾਚਾ ਜੀ ਹੁਣਾਂ ਨੇ ਅੱਗੇ ਹੋ ਕੇ ਸ਼ੋਪਿੰਗ ਕੀਤੀ ਹੈ ਉਹ ਸ਼ੋਪਿੰਗ ਕੀਤੀ ਕਰਾਈ ਕਹਿ ਲਓ ਕੁਛ ਵੀ ਕਰ ਲਓ ਕਹਿ ਲਓ ਬਸ ਕੀ ਹੁਣ ਮੈਗਡੀ ਵੀ ਖਵਾਤਾ ਭਾਵੇਂ ਚਾਚੂ ਜੀ ਨੇ ਓਏ ਹੁਣੇ ਕਾਲੀ ਪੈ ਗਈ ਤੈਨੂੰ ਹੁਣੇ ਹਜੇ ਥੋੜ੍ਹਾ ਵੇਟ ਕਰੋ 2-4 ਦਿਨ ਲੱਗਣਾ ਟਾਈਮ ਹਜੇ ਅਤੇ ਹੁਣ ਚੱਲੇ ਮਾੜਾ ਜਿਹਾ ਉਹ सारी कर लीए डन कल कल एक दिन ही आप कल एस पी ने आ जाना वा तो उस तो पहला पैकिंग कर ली आप परसों निकल जाना फिर चाचू तुम मिलते आके आप जो पहला गोवा का एक्सपीरियंस तुम पता ही है मुड़ के आ के जो एक्सपीरियंस होना ना ਸਾਨੂੰ ਜਾਣ ਤੋਂ ਪਹਿਲਾਂ ਹੀ ਪਤਾ ਵਾ ਬਾਕੀ ਜਾ ਕੇ ਹੁਣ ਘਰੇ ਜਾਂਦੇ ਆ ਪਹਿਲਾਂ ਕਰੀਏ ਕੋਈ ਕੰਮ ਕਰ ਪੱਠੇ ਵੀ ਨਹੀਂ ਲਿਆਂਦੇ ਯਾਰ ਅਜੇ ਰਾਜ ਨੂੰ ਕਰਦੇ ਫੋਨ ਤਾਂ ਸਾਡੀਆਂ ਵਾ ਹੁਣ ਕਰਨੀ ਪੈ ਗਈਆਂ ਪੈਂਟਾਂ ਠੀਕ ਕਰਾਉਣ ਨੂੰ ਦਿੱਤੀਆਂ ਹੈਗੀਆਂ ਆ ਸਾਰੇ ਹੁਣ ਪੈਕਿੰਗ ਕਰਨੀ ਆ ਅੱਜ ਦਿਨ ਨਹੀਂ ਗੰਡਾ ਥੱਕੇ ਆ ਸਵੇਰ ਦੇ ਗਏ ਸਵੇਰੇ ਪੈਕਿੰਗ ਕਰਾਂਗੇ ਹੁਣ ਸੌਂ ਜਾਈਏ ਕੱਲ੍ਹ ਦਾ ਲਾਸਟ ਦਿਨ ਆ ਸਾਡੇ ਕੋਲ ਅਜੇ ਦੇਰ ਵਿੱਚ ਮੈਂ ਚੰਡੀਗੜ੍ਹ ਵਾਲੇ ਕੱਪੜੇ ਨਹੀਂ ਕਦੀ ਕੱਢੇ ਆ ਚੰਡੀਗੜ੍ਹ ਲੈ ਕੇ ਜਾਂਦਾ ਉਹਨੂੰ ਕਦੇ ਕੱਢੇ ਉਹ ਕੱਢ ਕੇ ਰੱਖਣੇ ਘਰੇ ਦਾ ਗਰਮੀਆਂ ਦੇ ਸਾਰੇ ਪਾਉਣੇ ਸਾਰਾ ਕੁਛ ਇਹਦੇ ਵਿੱਚ ਪਾਉਣਾ ਜੋ ਕੁਛ ਵੀ ਲੈ ਕੇ ਹਾਂਜੀ ਅਤੇ ਕੀ ਹਾਲ ਚਾਲ ਸਾਰਿਆਂ ਦਾ ਠੀਕ ਠਾਕ ਲਓ ਵੀ ਹੁਣ ਚੱਲੇ ਹਾਂ ਅੱਜ ਹੈਗੀ ਇੱਕ ਦਿਨ ਲਾਸਟ ਦਿਨ ਰਹਿ ਗਿਆ ਸਾਡਾ ਇੱਥੇ ਮੈਂ ਕਹਿਣ ਲੱਗਾ ਲਾਸਟ ਦਿਨ ਇੰਡੀਆ 'ਚ ਲਾਸਟ ਦਿਨ ਜਲੰਧਰ 'ਚ ਅਤੇ ਕੱਲ੍ਹ ਨੂੰ ਚੱਲ ਜਾਣਾ ਫਿਰ ਆਪਾਂ ਅਤੇ ਐਸ ਪੀ ਨੇ ਵੀ ਕੱਲ੍ਹ ਨੂੰ ਆ ਜਾਣਾ ਵਾ ਕੱਲ੍ਹ ਰਾਤੀ 8 ਵਜੇ ਆਪਾਂ ਸਾਡੀ ਟ੍ਰੇਨ ਹੈ ਇੱਥੋਂ ਦੀ ਤੁਹਾਨੂੰ ਟ੍ਰੇਨ ਦਾ ਸਫ਼ਰ ਸਾਰਾ ਦਿਖਾਵਾਂਗੇ ਹੁਣ ਮਾੜੇ ਚੱਲੇ ਹਾਂ ਕਿ ਸਿਰ ਦੀ ਦਵਾਈ ਲੈਣ ਉਹ ਵਿੱਚ ਇਹ ਦਵਾਈ ਖਾਣੀ ਛੱਡਤੀ ਤਾਂ ਮੁੜ ਕੇ ਬਹੁਤ ਫਿਰ ਕੰਮ ਖਰਾਬ ਜਿਹਾ ਹੋ ਗਿਆ ਜਿੱਦਾਂ ਤਾਂ ਪਹਿਲਾਂ ਉੱਦਾਂ ਦਾ ਹੋ ਗਿਆ ਹੋਇਆ ਵਿੱਚ ਸਾਰੇ ਹੀ ਫਿਰ ਹੁਣ ਉਹਦੀ ਦਵਾਈ ਲੈਣ ਚੱਲੇ ਹਾਂ ਅਤੇ ਦਵਾਈ ਲੈ ਕੇ ਮੈਂ ਕਿਹਾ ਫਿਰ ਹੀ ਜਾਈਏ ਆਪਾਂ ਗੋਆ ਅਤੇ ਉਸ ਤੋਂ ਬਾਅਦ ਕਿਉਂਕਿ ਉੱਥੇ ਸਮੁੰਦਰ ਦੇ ਵਿੱਚ ਨਹਾਉਣਾ ਅਤੇ ਸਮੁੰਦਰ ਦਾ ਪਾਣੀ ਵੀ ਥੋੜ੍ਹਾ ਜਿਹਾ ਇੱਦਾਂ ਦਾ ਹੀ ਹੁੰਦਾ ਉਹ ਵੀ ਲੱਗਾ ਕੈਮਰਾ ਜਿਹਾ ਹੈ ਨਾ ਗੱਡੀ ਦੇ ਉੱਪਰ ਅਤੇ ਹੁਣ ਚੱਲੀਏ ਦਵਾਈ ਲੈ ਕੇ ਆਈਏ ਫਿਰ ਥੋੜ੍ਹੀ ਸ਼ੋਪਿੰਗ ਕਰਨੀ ਹੈ ਥੋੜ੍ਹਾ ਨਾਲ ਲੈ ਕੇ ਜਾਣਾ ਦਵਾਈਆਂ ਦਵਾਈਆਂ ਜਾਂ ਥੋੜ੍ਹਾ ਹੋਰ ਸਮਾਨ ਜਿਹਾ ਲੈ ਲਈਏ ਅਤੇ ਬਾਕੀ ਇੱਕ ਸਿਆਪਾ ਪੈ ਗਿਆ ਹੋਰ ਬਾਂਹ ਥੱਕ ਗਈ ਯਾਰ ਮੇਰੀ ਇੱਕ ਸਿਆਪਾ ਪੈ ਗਿਆ ਹੋਰ ਕਿ ਅੱਗੇ ਟਿਕਟ ਨਹੀਂ ਮਿਲਣ ਦੀ ਬੰਬੇ ਤੋਂ ਪਹਿਲਾਂ ਫਲਾਈਟ ਕਰਾ ਲੈਣ ਲੱਗੇ ਸੀ ਆਪਾਂ ਫਲਾਈਟ ਕਿਸੇ ਰੀਜ਼ਨ ਕਰਕੇ ਆਪਾਂ ਕੈਂਸਲ ਕਰਤੀ ਕਿਉਂਕਿ ਫਲਾਈਟ ਦੇ ਵਿੱਚ ਇੱਕ ਤਾਂ ਲਗੇਜ ਦਾ ਸਿਸਟਮ ਪੈ ਜਾਂਦਾ ਵਾ ਵੇਟ ਦਾ ਚੱਕਰ ਪੈ ਜਾਣਾ ਸੀਗਾ ਦੂਜਾ ਫਲਾਈਟ ਦੇ ਵਿੱਚ ਹੁੰਦਾ ਬੜਾ ਕੁਛ ਹੈ ਨਾ ਅਤੇ ਇਸ ਕਰਕੇ ਫਿਰ ਟ੍ਰੇਨ ਹੀ ਵਧੀਆ ਰਹਿਣੀ ਆ
ਇਸ ਕਰਕੇ ਆਪਾਂ ਹੁਣ ਉੱਥੋਂ ਅੱਗੇ ਟ੍ਰੇਨ ਦੇਖਣੇ ਆ ਕੋਈ ਜੇ ਮਿਲ ਗਈ ਠੀਕ ਹੈ ਨਹੀਂ ਤਾਂ ਫਿਰ ਮੁੰਬਈ ਜਾ ਕੇ ਵੇਖਾਂਗੇ ਕੀ ਬਣਦਾ ਕੀ ਨਹੀਂ ਬਣਦਾ ਬਾਕੀ ਉਦੋਂ ਤਾਂ ਮੈਂ ਯੂਟਿਊਬ ਦੇ ਉੱਤੇ ਫਸਟ ਕਲਾਸ ਏਸੀ ਟ੍ਰੇਨ ਹੀ ਸਰਚ ਕਰੀ ਜਾਂਦਾ ਕਿੱਦਾਂ ਦੀ ਹੁੰਦੀ ਕਿੱਦਾਂ ਦੀ ਨਹੀਂ ਹੁੰਦੀ ਬੜੀ ਵਧੀਆ ਵਾ ਰੋਟੀ ਪਾਣੀ ਸਾਰਾ ਕੁਝ ਵਿੱਚ ਦੇਣਾ ਉਹਨਾਂ ਨੇ ਸਾਨੂੰ ਔਰ ਟ੍ਰੇਨ ਵਾਲਾ ਵਲੋਗ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਕਿ ਹਾਂ ਵੀ ਟ੍ਰੇਨ ਦਾ ਕੀ ਹਿਸਾਬ ਕਿਤਾਬ ਆ ਕਿੱਦਾਂ ਦੀ ਅੰਦਰੋਂ ਜਾਂ ਕੁਛ ਵੀ ਉਹ ਸਾਰਾ ਵਲੋਗ ਅਸੀਂ ਕੱਲ੍ਹ ਨੂੰ ਸ਼ੁਰੂ ਕਰਾਂਗੇ ਅਜੇ ਤਾਂ ਵਾਲਾ ਵਲੋਗ ਚੱਲਣ ਡਿਆ ਆਪਣਾ ਸਭ ਹੀ ਗਿਆ ਟਿਕਟਾਂ ਬੁੱਕ ਕਰਾਉਣ ਜੇ ਮਿਲ ਗਈਆਂ ਤਾਂ ਸਤਿ ਸ਼ੁਕਰ ਨਹੀਂ ਮਿਲੀਆਂ ਤਾਂ ਵੀ ਸਤਿ ਸ਼ੁਕਰ ਘਰੋਂ ਤਾਂ ਨਿਕਲ ਜਾਣਾ ਆਪਾਂ ਕੱਲ੍ਹ ਨੂੰ ਬਾਕੀ ਵੇਖਦੇ ਹਾਂ ਤੂੰ ਦੱਸ ਰਾਜੇ ਜਾਣਾ ਕਿ ਨਹੀਂ ਅਜੇ ਵੀ ਚੱਲਿਆ ਚਲੋ ਠੀਕ ਹੈ ਫਿਰ ਤਾਂ ਗੁੰਮ ਹੋ ਗਏ ਸੀ ਮਾਸਕ ਬਣ ਕੇ ਜਦੋਂ ਦਵਾਈ ਛੱਡਦੀ ਹੈ ਫੇਰ ਉੱਥੇ ਕੰਮ ਹੋ ਗਿਆ ਹੁਣ ਚੱਲੇ ਮਾੜਾ ਜਿਹਾ ਗੱਡੀ ਲਈ ਸਾਡੇ ਫਰੈਂਡ ਨੇ ਨਵੀਂ ਕਰੇਟਾ ਤੇ ਉਹਨਾਂ ਨੇ ਬੁੱਕ ਕਰਾਈ ਸੀ ਕਾਫੀ ਟਾਈਮ ਤੋਂ ਬੁਕਿੰਗ ਬਹੁਤ ਕਰੇਟਾ ਦੀ ਬੁਕਿੰਗ 8-9 ਮਹੀਨਿਆਂ ਦੀ ਹੈ ਅਤੇ ਉਹ ਬੁੱਕ ਕਰਾਈ ਸੀ ਉਹਨਾਂ ਨੇ ਉਹ ਹੁਣ ਆ ਗਈ ਆ ਸੋ ਆਪਾਂ ਚੱਲੇ ਪਹਿਲਾਂ ਉੱਥੇ ਏਜੰਸੀ ਅਤੇ ਗੱਡੀ ਕਢਾਈਏ ਫਿਰ ਚੱਲਦੇ ਘਰੇ ਥੋੜ੍ਹੀ ਸ਼ੋਪਿੰਗ ਕਰਨੀ ਆ ਆਪਾਂ ਥੋੜ੍ਹਾ ਸਮਾਨ ਹੋਰ ਲੈਣਾ ਗੋਆ ਵਾਸਤੇ ਫਿਰ ਉਹ ਕਰ ਦਿਓ ਉਹਨੂੰ ਪਿੱਛੇ ਛੱਡ ਦੇ ਚਲੋ ਡਰਾਈਵਰ ਚਲੋ ਗਾੜੀ ਚਲਾਓ ਕੋਵੀ ਪਹੁੰਚ ਗਏ ਨਵੀਂ ਗੱਡੀ 'ਚ ਆਪਾਂ ਅਤੇ ਦੋਵੇਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ ਮੁਬਾਰਕਾਂ ਨਵੀਂ ਗੱਡੀ ਦੀਆਂ ਵੀ ਨਾਲ ਆਊਗੀ ਕੱਲ੍ਹ ਨੂੰ ਆਊਗੀ ਯੂਟਿਊਬ 'ਤੇ ਆਉਣੀ ਵੀਡੀਓ ਤੁਸੀਂ ਵੀ ਆਓਗੇ ਦੋਵੇਂ ਜਣੇ ਯੂਟਿਊਬ 'ਤੇ ਤੁਹਾਨੂੰ ਦੋਵਾਂ ਨੂੰ ਮੈਂ ਕਿਹਾ ਅੰਕਲ ਜੀ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਗੱਡੀ ਦੀਆਂ ਪੁੱਤਰ ਬਹੁਤ ਬਹੁਤ ਤੂੰ ਤੈਨੂੰ ਇਹ ਤੇਰੀ ਗੱਡੀ ਸਾਡੀ ਇਹ ਕੱਲ੍ਹ ਨੂੰ ਯੂਟਿਊਬ 'ਤੇ ਆਉਣੀ ਵੀਡੀਓ ਠੀਕ ਆ ਉਹ ਪਿਤਾ ਜੀ ਆ ਗਏ ਚੈਕਿੰਗ ਤੇ ਆਏ ਹੋਣੇ ਤੁਸੀਂ ਕਿਹਾ ਹੋਣਾ ਕਿ ਦੇਖੋ ਬੱਤੀ ਚਾਹੀਦੀ ਤੁਹਾਨੂੰ ਕਿ ਨਹੀਂ ਗੱਲਬਾਤ ਹੀ ਬੜੀ ਸਾਡੇ ਪਰਿਵਾਰ ਦੀ ਲਾਲੀ ਫੈਮਿਲੀ ਦੀ ਦੇਖਿਆ ਮੈਂ ਵੀ ਤੁਹਾਨੂੰ ਕਿਹਾ ਛੱਤ ਖੋਲਣ ਵਾਲੀ ਲੈ ਲਈ ਤੁਸੀਂ ਮੰਨੇ ਨੀ ਉਦੋਂ ਸਨਰੂਫ ਹੈ ਆਪਣੇ ਤੋਂ ਆਪਣਾ ਹੈਗਾ ਸੀ ਬੇਸ ਮਾਡਲ ਤੇ ਇੱਕ ਉੱਪਰ ਇਹ ਸਭ ਤੋਂ ਟੋਪ ਮਾਡਲ ਆ ਪੈਟਰੋਲ ਦੇ ਵਿੱਚ ਚਾਬੀ ਫੜਾਓ ਵੱਡੀ ਚਾਬੀ ਫੜਾਓ ਖਵਾਓ ਖਵਾਓ ਵਲੌਗ ਬਣ ਰਿਹਾ ਖਾਲੋ ਖਾਲੋ ਚਲ ਵਧਾਈਆਂ ਬਹੁਤ ਬਹੁਤ ਸਾਰਿਆਂ ਲੋ ਚੱਲੇ ਹੁਣ ਵਾਪਸ ਜੋਤੀ ਚੌਂਕ ਵੱਲੋਂ ਕਿਹਾ ਭਰਾਵਾ ਜਾਂਦੇ ਆ ਰੋਜ਼ਾ ਐਡਾ ਛਦਾਈ ਜਾਣਾ ਰਾਜੇ ਤੂੰ ਐਡਾ ਚੱਲੇ ਆਪਾਂ ਹੁਣ ਘਰੇ ਤੇ ਥੋੜੀ ਸ਼ੋਪਿੰਗ ਕਰ ਲਈਏ ਫਿਰ ਕੱਲ ਨੂੰ ਆਪਾਂ ਨਿਕਲਣਾ ਵੀ ਆ ਤੇ ਕਰ ਰਹੀ ਹੈ ਮਾੜੀ ਸ਼ੋਪਿੰਗ ਤੇ ਥੋੜੀ ਡੈਂਟਿੰਗ ਪੇਂਟਿੰਗ ਵੀ ਕਰਾਉਣੀ ਹੈ ਮੂੰਹ ਦੀ ਮਹੀਨੇ ਕੋ ਵੀ ਜਾਣਾ ਵਾ ਤੇ ਪਹਿਲਾਂ ਚੱਲੀਏ ਆਪਾਂ ਸ਼ੋਪਿੰਗ ਕਰੀਏ ਮਾੜੀ ਜੀ ਲੈ ਮੈਂ ਡੈਂਟਿੰਗ ਪੇਂਟਿੰਗ ਕਰਦਾ ਤੇਰੀ ਡੈਂਟਿੰਗ ਪੇਂਟਿੰਗ ਕਾਕਾ ਜਿੱਦਣ ਮੈਂ ਤੇਰੀ ਕੀਤੀ ਨਾ ਜਦੋਂ ਮੈਂ ਤੇਰੀ ਕੀਤੀ ਨਾ ਕਾਕਾ ਨੂੰ ਲੱਗ ਪਤਾ ਜਾਣਾ ਚਲ ਅੱਜ ਇਹੀ ਕਰਦਾ ਤੈਨੂੰ ਪਤਾ ਵੀ ਹੈਗਾ ਮੈਂ ਕਿਹੋ ਜੀ ਕਰਦਾ ਵਾਂ ਤੇਰੀ ਤਾਂ ਮੈਨੂੰ ਪਤਾ ਨਹੀਂ ਤੈਨੂੰ ਤੇਰੀ ਮੇਰੀ ਵਾਲੀ ਤਾਂ ਤੈਨੂੰ ਪਤਾ ਵੀ ਆ ਮੈਂ ਕਈ ਯਾਰ ਕੀਤੀ ਆ ਇਹ ਗੱਲ ਆ ਨਾ ਵੀ ਮੇਰੀ ਵਾਲੀ ਦਾ ਇਹ ਨਹੀਂ ਤੈਨੂੰ ਪਤਾ ਮੇਰੇ ਪਤਾ ਨਹੀਂ ਤੂੰ ਕੀਤੀ ਨਹੀਂ ਆ ਮੈਂ ਕਦੀ ਕੀਤੀ ਨਹੀਂ ਆ ਕੁੱਤੇ ਕੁੱਤੇ ਚੁੱਪ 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 ਕਰ ਜਾ ਚੁੱਪ ਤੂੰ ਚੁੱਪ ਕਰ ਜਾ ਗੋਆ ਜਾਣਾ ਸਹੀ ਸਲਾਮਤ ਕਿ ਨਹੀਂ ਚੁੱਪ ਕਰ ਜਾ ਓਏ ਤੇਰਾ ਮਕਸੂਦਾ ਉਹਨੋਂ ਵੇਚ ਚੁੱਪ ਕਰ ਜਾ ਗੋਆ ਹੁੰਦੀ ਜਗ੍ਹਾ ਮਕਸੂਦਾ ਉਹਨਾਂ ਜੇ ਮੈਂ ਤੈਨੂੰ ਕਹਤਾ ਚੁੱਪ ਮਕਸੂਦਾ ਉਹਨਾਂ ਜੇ
चुप कर कुत्ते कुत्ते चुप। एक नंबर का कुत्ता आदमी है तू। कुत्ता बुलडॉग एक नंबर का कुत्ता है तू। साले कुत्ता तू साले बकचोद। बस भाई अभी शॉपिंग हो गई आ। जराबा लेनियां सीगियां ते परफ्यूम लेने सीगे। आ खत्म होया सिस्टम जिया। ये आपा ले लिया वा इत्थों ते हुण चले आपा श्वेता को खादा नहीं को खा पी लिए उधर जांदे सिटी ओ सोसेजिस खाने स्वाद ही के। मैं तेनों कदों कहा तू खा। मैं कहा कि मैं खाने हैं। ये क्या मैं ड्राइवर गाड़ी खोलो मैं चॉकलेट खा रहा हूं। मैं तो खाने हैं ना। मेनू तो लेके जाओ ड्राइवर पीछे रखिए सारा सामान। चलो गाड़ी निकालो छेती। किनिया दवाइया फिर देती है डॉक्टर ने जा सारिया सेतियां वा फिर इतो इतो आ इतो इतो इतना हो गया। बहुत ज्यादा गुस्सा हो डे अगे मेरा सिर बहुत दुखन डे। दुखना शुरू हो सारा सिर फिर भर गया। कि दवाइया शैम्पू ठीक होनी है। चल जाओ कमरे जाओ तुम मेनू काम कर लें। चलो तुम मेरे कमरे बाहर चलो मेरे कमरे चलो यार मैंने ਵਾਲ ਦਿਖਾਤੇ ਤੁਹਾਨੂੰ ਮੈਂ ਦੱਸਿਆ ਨੀ ਕਰਨਾ ਅੱਗੇ ਤੁਹਾਨੂੰ ਦੱਸਿਆ ਨੀ ਕਰਨਾ ਜੇ ਮੈਂ ਕੋਈ ਪੀਤਾ ਨਾ ਖਾਧਾ ਪੀਤਾ ਕੋਈ ਲੈ ਗਿਆ ਤਾਂ ਦੱਸਿਆ ਨੀ ਕਰਨਾ। ਸ਼ਹਿਜਾਦੇ चलो जाओ हम मेनू कुत्ता भी पूछ मार के बिंदा। कोई मैं कुत्ता नस्ल दा वा मैं नहीं पूछ मारदा। चलो चलो मेरा भी नहीं दिल करदा तेरे कमरे च सफाई करो ना करो सफाई मैं काम वाली रख लूंगा। चलो मेनू सफाई का काम पैकिंग कर लेंदो। परले लिफाफे च की है कूड़ा वा सारा। अच्छा मैकडोनल्ड्स फ्राइज कोक लिमका फेंटा की तन्नू लोकी कहन गया वेख के दिखा जेडी कि इदा रहना मैं इदा ही रहना राजे इदा ही रहंदे ने राजे राजकुमार इदा ही रहंदे ने राजे ਸਿਕਰੀ ਚੜਨ ਡਈ ਤੇਰੀ ਤੇਰੇ ਸਿਰ ਚ ਨੀ ਮਾਰਨ ਡਈ ਕਮਿਊਨਿਟੀ ਵਾਇਲੈਂਸ ਆ ਜਾਣੀ। ਚਲ ਕਰ ਸੋਰੀ ਥੱਲੇ ਕੀ ਕਰਕੇ ਆਇਆ ਬੁਲਟ ਦਾ ਕੀ ਕਰਕੇ ਆਇਆ ਪਾਪਾ ਨੇ ਰੋਲਾ ਪਾਇਆ ਹੋਣਾ ਕੀ ਕਹਿ ਕੇ ਪਾਪਾ ਕੁੱਤੇ ਨੇ ਕੰਜਰ ਨੇ ਪੈਸੇ ਲਾਤੇ ਇਹਦੇ ਤੇ ਚੱਲਣ ਨਹੀਂ ਪਿਆ 6 ਮਹੀਨੇ ਤੋਂ ਹੁਣ ਬੰਦ ਪਿਆ ਮਸ਼ੀਨ ਆ ਨਹੀਂ ਚੱਲਦੀ ਹੁਣ ਤੈਨੂੰ ਨਹੀਂ ਪਤਾ ਜਦੋਂ ਪਿਓ ਡਿਊਟੀ ਹੁੰਦਾ ਮੈਂ ਮਗਰੋਂ ਉਹਦਾ ਕੰਮ ਘਟਾਉਂਦਾ ਯਾਰ ਅੱਜ 6 ਮਹੀਨੇ ਬਾਅਦ ਤੁਸੀਂ ਕਦੇ ਆਵਾ ਕੋਈ ਨਹੀਂ ਰਾਜਾ ਮੈਂ ਪਿੱਛੋਂ ਕਰਾ ਦੂੰਗਾ ਪਿਆ ਬਾਪੂ ਵਿੱਚ छे महीने तो बंद पिया नहीं स्टार्ट होना बेकदरी नहीं करी थी किसी यार मैं कवर पा के रखा तू क्या बेच दी तू क्या नहीं तू तो 40,000 रुपया बेफजूल उत्ते लाया सवेरे सही करा दू 5,000 और लगना सही हो सूरत तपिया पिया मैं कोठे चढ़ गया कोठे चलिए पैकिंग करिए सवेरे निकलना भी बैग बूग मिला मिल गए पैसे जेडे मिलने पैसे देते ही पम्मा ने।
ਚਲੋ ਜਾਓ ਇੱਧਰ ਨੂੰ ਆ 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 ਹਾਂ ਠੀਕ ਆ ਠੀਕ ਆ ਸੋਹਣਾ ਆਹੋ ਕਲੀਅਰ ਹੋ ਗਿਆ ਪਤਾ ਲੱਗ ਜਾਏਗਾ ਲੱਗ ਗਿਆ ਬੜਾ ਕਮੈਂਟ ਆਉਣ ਦੇ ਹੈਗੇ ਮੈਂ ਕਿਹਾ ਸਫਾਈ ਹੋ ਗਈ ਆ ਆਹੋ ਐਵੇਂ ਰੋਲਾ ਪਾਇਆ ਸੀ ਤੁਸੀਂ ਵੀ ਇੱਕ ਜਾਂਦੇ ਨਹੀਂ ਕਿਹ ਚੀਜ਼ ਨੂੰ ਆਹ ਲੱਗੀ ਤੇ ਲੱਗੀ ਰਹਿਣ ਦਿੰਦੇ ਤੂੰ ਐਲਈਡੀ ਨਾ ਤੋੜ ਲਈ ਕਿੱਡੀ ਜੁ ਵੱਟ ਵੱਟ ਮਾਰਨਾ ਲੱਗੀ ਰਹਿਣ ਦਿੰਦੇ ਵਾਰ ਵਾਰ ਕਮੈਂਟ ਹੁਣ ਮੈਂ ਨਾ ਵਲੌਗ ਐਡਿਟ ਕਰਨ ਡਿਆ ਸੀਗਾ ਜਿੰਨਾ ਕਿ ਮੈਂ ਬਣਾ ਲੈਣਾ ਐਡਿਟ ਕਰਦਾ ਅਜੇ ਤੁਹਾਨੂੰ ਮੈਂ ਮਾਤਾ ਕੁੱਟ ਖਾਦੀ ਉਹਨੇ ਐਡਿਟ ਕਰਨਾ ਤੇ ਪਿੱਛੇ ਨਾ ਆਉਣ ਡਿਆ ਸੀ ਕੁਝ ਮੈਂ ਕਿਹਾ ਫੇਰ ਜਨਤਾ ਨੇ ਕਮੈਂਟ ਕਰੀ ਜਾਣੇ ਕਿਉਂ ਫੇ ਆਪਾਂ ਗੜੇ ਮੁਰਦੇ ਖਾੜਨੇ ਠੀਕ ਆ ਜਿਹੜੀ ਚੀਜ਼ ਹੁਣ ਹੈਗੀ ਉਹ ਤੇ ਹੈਗੀ ਆ ਸੋ ਮੈਂ ਕਿਹਾ ਚਲੋ ਗਾਲੀ ਦਈਏ ਹੁਣ ਕਰਾ ਲੱਗਿਆ ਬਾ ਪੈਕਿੰਗ ਅੱਛਾ ਪੈਕਿੰਗ ਕਰ ਲੱਗੇ ਆ ਦੇਖੋ ਅਸੀਂ ਪੈਂਟਾਂ ਲੈ ਗਏ ਪੈਂਟਾਂ ਦਿਖਾ ਦਈਏ ਮੈਂ ਕਿਹਾ ਨਵੀਆਂ ਨਕੋਰ ਆ ਦੇਖੋ ਇਹ ਪੈਂਟ ਹੈਗੀ ਆ ਮੈਨੂੰ ਲੱਗਾ ਟੈਗ ਲੱਗਾ ਚਲੋ ਇਹ ਪੈਂਟ ਹੈਗੀ ਆ ਟੋਮੀ ਹਿਲ ਫਿਗਰ ਦੀ ਨਹੀਂ ਹੈਗੀ ਹੈ ਹਿਲ ਸ਼ੇਪ ਟੋਮੀ ਅੱਗੇ ਵੇਖ ਕੇ ਤਿਆਰ ਰਹੇ ਦੇਖੋ ਯਾਰ ਇਹ ਹੈਗੀ ਆ ਮੇਡ ਇਨ ਯੂਐਸਏ ਯੂਐਸਏ ਦਾ ਬ੍ਰਾਂਡ ਹੈ ਯਾਰ ਕੋਈ ਪਤਾ ਨਹੀਂ ਉਹ ਯੂਐਸਏ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਬ੍ਰਾਂਡਾ ਹੀ ਪਾਈਦਾ ਠੀਕ ਹੈ ਇੱਕ ਆ ਪੈਂਟ ਲਿਆਂਦੀ ਆਪਾਂ ਨਵੀਂ ਠੀਕ ਠੀਕ ਆ ਇਹ ਆਪਣੀ ਪੁਰਾਣੀ ਸੀਗੀ ਇਹ ਹੈਗੀ ਆ ਲਿਵਾਈਸ ਦੀ ਠੀਕ ਆ ਤੇ ਇਹ ਇੱਕ ਪੈਂਟ ਲੈ ਕੇ ਆਏ ਆਪਾਂ ਦੇਖੋ ਪੱਕਾ ਜਿਆ ਕਰੋ ਭਾਈ ਮੈਂ ਤਾਂ ਕਰਨਿਆ ਕਿਉਂਕਿ ਮੈਨੂੰ ਨਾ ਬੜੇ ਜ਼ਿਆਦਾ ਕਮੈਂਟ ਆਏ ਕਿ ਜਦੋਂ ਤੁਸੀਂ ਸ਼ਾਪਿੰਗ ਕੀਤੀ ਤੁਸੀਂ ਦਿਖਾਈ ਨਹੀਂ ਸ਼ਾਪਿੰਗ ਦੇਖ ਲਓ ਯਾਰ ਮੇਨ ਮੈਂ ਦਿਖਾ ਦਈਏ ਕਾ ਪੈਂਟ ਸੀਗੀ थोड़े देर पहले ले चढ़ी डीजल लमारी च रख ली क्योंकि आप घोटे लाना लिफाफे लिफाफे लमारी च रख ली लिफाफे का बस बड़ा लिफाफे सेट करके रखना जवाबे ज्यादा कपड़े तो भाई मैं सारे दिखा नहीं सकता फिर वो तेवा खोल देनी है आ देख लो मेन मेन दिखा देने यार आ लागे कर ला यार सारे मैं करता जूम करता तू कर आ देख लो भरावा चिट्टियां शर्टा बड़िया स्कीन मुंडे आ बर्बरी दी है ठीक है ये भी बर्बरी दी कितना ही गाना भला बर्बरी दी आ ओए तूने आंदा ना यार रोक ला याद करके फिर लाइन मार दी चलो गाना याद कर लिया मुंडे ने ਉਹ ਵੇਖ ਲੱਗੇ ਸਾਨੂੰ ਪੌਣ ਕਈ ਪੁੱਲ ਅਸੀਂ ਪੌਣ ਬਰਬੈਰੀ ਲੱਗੇ ਨੀ ਅੱਛਾ ਉਹ ਵੇਖ ਲੱਗੇ ਸਾਨੂੰ ਪੌਣ ਕਈ ਪੁੱਲ ਅਸੀਂ ਪੌਣ ਬਰਬੈਰੀ ਲੱਗੇ ਸਾਰੇ ਬਰਬੈਰੀ ਲੈ ਲਈ ਭਾਜੀ ਫਿਰ ਗਾਣਾ ਨਾ ਗਾਣੇ ਮਰਾਉਣਗੇ ਜੱਟ ਤੈਨੂੰ ਮੈਂ ਇੱਕ ਵਾਰੀ ਕਿਹਾ ਨਾ ਜ਼ਿੰਦਗੀ ਤੈਨੂੰ ਜਦੋਂ ਮਰਾਉਣਾ ਗਾਣਿਆਂ ਨੇ ਮਰਾਇਆ ਉਹ ਵੇਖ ਲੱਗੇ ਸਾਨੂੰ ਪੌਣ ਕਈ ਪੁੱਲ ਅਸੀਂ ਆ ਵੀ ਚੰਗਾ ਹੁੰਦਾ ਬ੍ਰਾਂਡ ਗੂਚੀ ਵਾਲਾ ਸ਼ਾਇਦ ਭਾਜੀ ਗੂਚੀ ਫਿਰ ਬਲੈਸਲੈਸ ਗੇਸਿੰਗ ਠੀਕ ਆ ਕਈ ਲੱਗੇ ਚੱਲ ਨਾ ਨਿਕਲ ਦਿਖਾ ਦੇ ਯਾਰ ਸਾਰਿਆਂ ਨੂੰ ਦੇਖੋ ਜੇ ਪਾਈਆਂ ਵੇਖ ਹੀ ਲੈਣੀਆਂ ਲੋਕਾਂ ਨੇ ਕਿਹਦੇ ਗੁੱਚੀ ਪੁੜੀਚੀ ਫਿਰ ਜੀ ਇਹ ਸੰਤਰੀ ਰੰਗ ਦੀ ਨਾਈਕੀ ਭਾਜੀ ਇਹ ਵੀ ਨਾਈਕੀ ਤੇ ਇਹ ਜੀ ਕੱਛਾ ਕੱਛਾ ਚੱਡੀ ਇਹ ਹੈਗੀ ਆ ਜਾਰਡਨ ਦੀ ਠੀਕ ਆ ਉਹ ਵੀ ਜਾਰਡਨ ਦੀ ਹੈ ਤੇ ਇਹ ਵੀ ਜਾਰਡਨ ਦੀ ਕੱਛੀ ਹੈ ਕੱਛਾ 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 ਹੈ ਜਾਰਡਨ ਦਾ ਕੱਛਾ ਕੱਛਾ ਹੈ ਕੱਛਾ ਚਲੋ ਰੇਟ ਤੁਸੀਂ ਸਾਰਿਆਂ ਨੇ ਪੁੱਛਦੇ ਸੀਗੇ ਰੇਟ ਭਾਈ ਸਾਰੇ ਮਤਲਬ ਜੈਨੂਅਨ ਹੀ ਆ ਕੋਈ ਸਾਨੂੰ ਲੱਗਾ ਸੀ ਜ਼ਿਆਦਾ ਹੋਣਗੇ ਪਰ ਬਹੁਤ ਪਰ ਨਹੀਂ ਰੇਟ ਜੈਨੂਅਨ ਭਾਈ ਆਪਾਂ ਬਿਲਕੁਲ ਜੈਨੂਅਨ ਆ ਉਦਾਂ ਸ਼ਾਪਿੰਗ ਭਾਵੇਂ ਆ ਸਾਰੀ 50000 ਦੇ ਕੱਪੜੇ ਦੀ ਕੀਤੀ ਹੈ ਪਰ ਸਾਡੇ ਕੱਪੜੇ ਬਹੁਤ ਜ਼ਿਆਦਾ ਵਾ ਸੋ ਤਾਂ ਕਰਕੇ ਆ ਇੱਕ ਬੂਟਾ ਦਾ ਜੋੜਾ ਲਿਆ ਸੀਗਾ ਇਹ ਹੈਗੇ ਜਾਰਡਨ ਦੇ ਹੀ ਆ ਵੀ ਆ ਦੇਖੋ ਜਾਰਡਨ ਦੇ ਸ਼ੂ ਪੈਰਾਂ ਵਿੱਚ ਕਾਲੀ ਹੁੱਡੀ ਬਿੱਲ ਮੱਤਰਾ ਨੇ ਹੁਣ ਪਾਈ ਹੋਈ ਆ ਇਹ ਲੈ ਕੇ ਜਾਣੇ ਇੱਕ ਆਪਾਂ ਲਓ ਜੀ ਆ ਜੈਕਟ ਲਈ ਮੈਂ ਤੱਪੜ ਵੀ ਲਿਆ ਇੱਕ ਆ ਜੈਕਟ ਹੈਗੀ ਉਹ ਤਾਂ ਸਰਦੀਆਂ 'ਚ ਪਾਉਣ ਨੂੰ ਮਤਲਬ ਗਰਮੀਆਂ 'ਚ ਪੈ ਸਕਦੀ ਆ ਫਿਰ ਤੱਕ ਰੋਣ ਲੱਗੇ ਜੇ ਖੋਣੇ ਹੋਏ ਲੋੜ ਮੈਂ ਕਿਹਾ ਚਲ ਉੱਥੇ ਜਾ ਕੇ ਫੋਟੋ ਫੋਟਾ ਤੇ ਖਿੱਚਾਂਗੇ ਆ ਦੇ ਸੋਹਣਾ ਹੈਣਾ ਚੰਗੀ ਹੈ ਠੀਕ ਹੈ ਇੱਕ ਇੱਕ ਆ ਜੈਕਟ ਲਈ ਉਹਦਾ ਇੰਨੀ ਵੀ ਮੋਟੀ ਨਹੀਂ ਹੈਗੀ ਉਹਦਾ ਹੈਗੀ ਸਰਦੀਆਂ ਵਾਲੀ ਆ ਪਰ ਐਡੀ ਨਹੀਂ ਹੈਗੀ ਫੋਟੋ ਫੋਟਾ ਮਤਲਬ ਜੇ ਸ਼ੂਟ ਸ਼ਾਟ ਤੇ ਗਏ ਤਾਂ ਪਾ ਸਕਦੇ ਇਹ ਮੇਰੀ ਫੇਵਰਿਟ ਹੈ ਥੋੜੀ ਜਿਹਾ ਦੇਖ ਅੱਛਾ ਅੱਛਾ ਬੁੱਤੇ ਇਹ ਹੈਗੀਆਂ ਵਾ ਕਿਹੜੀ ਕੰਪਨੀ ਦੀਆਂ ਇਹ ਯਾਰ ਮੈਨੂੰ ਬ੍ਰਾਂਡ ਨਹੀਂ ਪਤਾ ਇਹ ਉਹਦਾ ਬਾਹਰੋਂ ਆਈਆਂ ਪੋਟਡ ਆ ਤੇ ਬ੍ਰਾਂਡ ਉੱਥੋਂ ਦੀ ਆ ਕੋਈ ਆਹ ਰੱਖੋ ਬੁੱਤੇ ਗੈਟ ਉੱਠੀ ਨਹੀਂ ਕਿਉਂਕਿ ਵਿੱਚੋਂ ਕਲਰ ਲਾਈਟ ਆ ਕੰਦ ਉਹਦੇ ਥੱਲੇ ਆਪਾਂ ਪਾਉਣਾ ਹਾਂ ਉੱਠੀ ਨਹੀਂ ਇਹਦੇ ਆਪਾਂ ਪਾਉਣਾ ਇਹਦੇ ਕੋਈ ਡਾਰਕ ਜੀ ਪਾਏਗਾ ਫੇਰ ਬਣੀ ਟੀ-ਸ਼ਰਟ ਹਾਂ
पिछले रिचार्ज करते लिया पूरा समुद्र आला बहुता दिन तरीके समुद्र ते जाई जाने अपनी पाया करना तू दियोर दी पौना कैलविन कैलिन मामा मेरे कहते बेटा तोलिया ले जाओ मैं मामा वहां से नवा लेके आऊंगा थलो थलो पोन वालिया तू पौना लगे जैकट थलो पैनी जैकट थले यार लाल कड़ूची बड़ूची पाई कोई वो थोड़ा चंगी लगनी यार जैकट थलो आ वाली जगह पर रोक जा धो दो हूं पानी पा दो पैकिंग डन सारी पैकिंग हो गई छोटा बैग भी वा बैग मिंट लाए मिंट लाए दो तेल ही लिया ਭਾਜੀ ਤੁਹਾਡੇ ਲਈ ਲਿਆਂਦਾ ਵਾ ਕੀ ਹੋ ਗਿਆ ਤੁਹਾਨੂੰ ਰਿਫਰੈਸ਼ ਆ ਕੀ ਹੋ ਗਿਆ ਆਹੋ ਆਹੋ ਸਵੇਰੇ ਮੰਗਾਇਆ ਸੀਗਾ ਚੱਲ ਭਾਈ ਫੇਰ ਕੀ ਹੋ ਗਿਆ ਮੈਂ ਆਹੀ ਖਾਣਾ ਸੀਗਾ ਗਰਮ ਕਰਕੇ ਖਾਣਾ ਥੱਲੇ ਮਾਈਕਰੋ 'ਚ ਗਰਮ ਕਰਕੇ ਖਾ ਲਾ ਉੱਦਾਂ ਫਰੈਸ਼ ਹੀ ਆ ਸਵੇਰੇ ਮੰਗਾਇਆ ਮੈਂ ਦੁਪਹਿਰੇ ਮੰਗਾਇਆ ਦੋ ਤਿੰਨ ਵਜੇ ਮੰਗਾਇਆ ਭਾਜੀ ਹਜੇ ਤੱਕ ਕੀ ਟਾਈਮ ਹੋਇਆ ਵਾ ਦਸ ਵਜੇ ਆ ਦੋ ਚਾਰ ਵਜੇ ਮੰਗਾਇਆ ਸਾਨੂੰ ਪੌਣ ਸੀਗੇ ਭੁੱਲੋ ਅਸੀਂ ਪੌਣ ਬਰਬੈਰੀ ਲੱਗੇ ਨੀ ਰੀਸਾਂ ਕਰਦੇ ਆ ਬਿੱਲੋ ਤੇਰੇ ਜੱਟ ਦੀਆਂ ਇਹਨਾਂ ਬਾਲੀ ਐਂਡ ਲਾਉਂਦੇ ਆ ਸਾਰੇ ਫਿਰਦੇ ਕਮੈਂਟਾਂ ਵਿੱਚ ਗੇੜੀਆਂ ਤਾਂ ਸਾਨੂੰ ਡੀਐਮ ਆਉਂਦੇ ਆ ਉਹ ਚੱਕ ਅੱਡੀਆਂ ਲੈਂਦੇ ਆ ਕਈ ਫਾ ਨੀ ਅੱਡੀਆਂ ਲੈਂਦੇ ਆ ਕਈ ਫਾ ਕਾਪੀ ਫੇਰ ਵੀ ਨਾ ਡਿੱਟੋ ਹੋਣੀ ਐ ਉਹ ਤੇਰੇ ਜੱਟ ਨੇ ਕਰਾਉਣੀ ਲਾਲਾ ਲਾਲਾ ਨੀ ਉਹ ਗੈਰਾ ਕੋਲੋਂ ਕਿੱਥੋਂ ਹੋਣੀ ਐ ਉਹ ਜਿਹੜੀ ਯਾਰਾਂ ਨੇ ਕਰਾਉਣੀ ਲਾਲਾ ਲਾਲਾ ਨੀ ਉਹ ਗੈਰਾ ਕੋਲੋਂ ਕਿੱਥੋਂ ਹੋਣੀ ਐ ਲਾਲਾ ਲਾਲਾ ਚਿਕਨ ਵਿੰਗਸ ਭਾਜੀ ਲਾਜੀ ਖਾ ਲਾ ਬਾਰਾਂ ਵਜੇ ਤੋਂ ਬਾਅਦ ਨੀ ਖਾਣਾ ਹੈਗਾ ਮੈਂ ਸਵੇਰੇ ਤਲਣ ਮੱਥਾ ਟੇਕਣ ਜਾਣਾ ਹੁਣੇ ਖਾ ਲਾ ਹਜੇ ਗਿਆਰਾਂ ਵਜੇ ਆ ਬਾਰਾਂ ਵਜੇ ਤੋਂ ਪਹਿਲਾਂ ਖਾ ਲਓ ਸਵੇਰੇ ਫਿਰ ਮੈਂ ਤਲਣ ਜਾਣਾ ਹੁਣ ਖਾ ਲਾ ਛੇਤੀ ਛੇਤੀ ਸਵੇਰੇ ਤੂੰ ਨਾਲ ਜਾਣਾ ਮੇਰੇ ਹੁਣ ਖਾ ਲਾ ਤੇ ਹਾਂਜੀ ਤੇ ਬਾਬਿਓ ਮੈਂ ਕਿਹਾ ਪਹਿਲਾਂ ਵਲੋਗ ਦੀ ਇਸ ਦੀ ਐਂਡਿੰਗ ਕਰ ਲਈਏ ਕਿਉਂਕਿ ਫਿਰ ਵਲੋਗ ਆ ਜ਼ਿਆਦਾ ਵੱਡਾ ਹੋ ਜਾਣਾ ਕਿਉਂਕਿ ਸਵੇਰੇ ਫਿਰ ਨਵਾਂ ਵਲੋਗ ਸ਼ੁਰੂ ਕਰ ਲਵਾਂਗੇ ਆਪਾਂ ਕਿਉਂਕਿ ਘਰੋਂ ਕੱਲ੍ਹ ਨੂੰ ਸਵੇਰੇ ਨਿਕਲ ਜਾਣਾ ਆਪਾਂ ਆਹੋ ਕੱਲ੍ਹ ਚੱਲ ਉੱਠਣਾ ਹੀ ਮੈਂ ਦੋ ਢਾਈ ਵਜੇ ਭਾਅ ਜੀ ਫਿਰ ਸਵੇਰ ਹੀ ਹੋ ਗਈ ਅਤੇ ਕੱਲ੍ਹ ਨੂੰ ਨਿਕਲ ਜਾਣਾ ਵਾ ਸੋ ਕੱਲ੍ਹ ਨੂੰ ਨਵਾਂ ਵਲੋਗ ਸ਼ੁਰੂ ਕਰਾਂਗੇ ਸੋ ਆਪਣੀ ਦੋ ਚਾਰ ਚੀਜ਼ਾਂ ਤੁਹਾਨੂੰ ਦੱਸ ਦਿੰਦੇ ਆਪਣੀ ਟ੍ਰੇਨ ਹੈਗੀ ਆ ਥੋੜ੍ਹਾ ਐਡਵੈਂਚਰ ਹੋ ਜਾਣਾ ਆਪਣਾ ਬਹੁਤ ਹੀ ਜ਼ਿਆਦਾ ਥੋੜ੍ਹਾ ਨਹੀਂ ਵਲੋਗ ਬਹੁਤ ਇੰਟਰਸਟਿੰਗ ਹੋਣਗੇ ਅਗਲੇ ਕਿਉਂਕਿ ਆਪਣੀ ਟ੍ਰੇਨ ਹੈਗੀ ਕੱਲ੍ਹ ਰਾਤੀ 8 ਵਜੇ ਦੀ 8 ਵਜੇ ਦੀ ਟ੍ਰੇਨ ਆ ਅਸੀਂ ਪਹੁੰਚਣਾ ਵਾ ਅਗਲੇ 8 ਵਜੇ ਦੀ ਟ੍ਰੇਨ ਆ ਜਿੱਦਾਂ ਅੱਜ 8 ਵਜੇ ਦੀ ਟ੍ਰੇਨ ਆ ਅਸੀਂ ਅਗਲੇ ਦਿਨ ਰਾਤੀ 12 ਵਜੇ ਪਹੁੰਚਣਾ ਮਤਲਬ ਕਿ ਪੂਰਾ ਇੱਕ ਦਿਨ ਯਾਨੀ ਕਿ ਉਸੇ ਦਿਨ 12 ਵਜੇ ਰਾਤੀ ਇੱਕ ਦਿਨ ਤੇ ਉਹ 12 ਤੇ ਵਜਣੇ ਰਾਤ ਦੇ ਉਸ ਤੋਂ ਅਗਲੇ ਦਿਨ ਜਿਹੜਾ 12 ਵਜਣੇ ਨਾ ਤੇ ਉਦੋਂ ਪਹੁੰਚਣਾ ਆਪਾਂ ਉੱਥੇ 12 ਵਜੇ ਮੁੰਬਈ ਪਹੁੰਚਣਾ ਨਾਲੇ ਠੀਕ ਆ ਪਹਿਲਾਂ ਤਾਂ ਆਹ ਹੋ ਜਾਣਾ ਸਾਡੇ 28-29 ਘੰਟੇ ਦਾ ਸਫ਼ਰ ਆ ਵਾ ਉਹ ਤੋਂ ਬਾਅਦ ਮੁੰਬਈ ਜਾ ਕੇ ਸਾਡੀ 80% ਟ੍ਰੇਨ ਕਨਫਰਮ ਆ ਮੁੰਬਈ ਜਾ ਕੇ ਆਪਾਂ ਉੱਥੋਂ ਟੈਕਸੀ ਕਰਵਾਉਣੀ ਆ
2 ਘੰਟੇ ਸਾਨੂੰ ਅੱਗੇ ਲੱਗਣੇ ਮੁੰਬਈ ਜਾ ਕੇ ਮੁੰਬਈ ਤੋਂ ਗੋਆ ਜਿਹੜੀ ਟ੍ਰੇਨ ਕਰਾਈ ਆ ਉਹ ਹੈਗੀ ਵੇਟਿੰਗ 'ਚ ਠੀਕ ਹਾਂ ਉਹ ਕਨਫਰਮ ਹੋ ਗਈ ਕਿ ਨਹੀਂ ਉਹ ਸਾਨੂੰ ਰਸਤੇ 'ਚ ਪਤਾ ਲੱਗਣਾ ਜੇ ਉਹ ਟ੍ਰੇਨ ਕਨਫਰਮ ਹੋ ਗਈ ਉੱਥੋਂ ਟੈਕਸੀ ਕਰਾਵਾਂਗੇ 2 ਘੰਟੇ ਡਰਾਈਵ ਕਰਕੇ ਆਪਾਂ ਦੂਜੇ ਸਟੇਸ਼ਨ 'ਤੇ ਜਾਵਾਂਗੇ ਉੱਥੋਂ ਫਿਰ ਆਪਾਂ ਗੋਆ ਦੀ ਟ੍ਰੇਨ 'ਚ ਬੈਠਾਂਗੇ ਉਹ ਟ੍ਰੇਨ 'ਚ ਬਹਿ ਕੇ 10 ਘੰਟੇ ਫਿਰ ਲੱਗ ਜਾਣੇ ਗੋਆ ਮਤਲਬ ਆਪਾਂ 27 ਤਰੀਕ ਨੂੰ ਸ਼ਾਮੀ 6-7 ਵਜੇ ਗੋਆ 'ਚ ਪਹੁੰਚਣਾ ਠੀਕ ਆ ਉਸ ਤੋਂ ਬਾਅਦ ਜੇ ਉਹ ਟ੍ਰੇਨ ਨਹੀਂ ਮਿਲਦੀ ਸਾਨੂੰ ਤਾਂ ਫਿਰ ਆਪਾਂ ਨੂੰ ਉੱਥੋਂ ਟੈਕਸੀ ਕਰਵਾਉਣੀ ਪੈਣੀ ਆ ਜੇ ਟੈਕਸੀ ਵੀ ਨਹੀਂ ਮਿਲਦੀ ਫਿਰ ਬੱਸ ਕਰਵਾਉਣੀ ਪੈਣੀ ਜੇ ਬੱਸ ਵੀ ਨਹੀਂ ਮਿਲਦੀ ਫਿਰ ਫਲਾਈਟ ਕਰਾਉਣੀ ਪੈਣੀ ਇਹ ਹੁਣ ਐਡਵੈਂਚਰ ਹੀ ਹੈ ਸਾਡਾ ਕੀ ਸਾਡਾ ਕੀ ਹਿਸਾਬ ਦਾ ਹੋਊਗਾ ਆਪਾਂ ਇੰਨੇ ਘੰਟੇ ਕੀ ਕਰਾਂਗੇ ਅਤੇ ਮੁੰਬਈ ਜਾ ਕੇ ਤੁਹਾਨੂੰ ਮੁੰਬਈ ਐਕਸਪਲੋਰ ਕਰਾ ਸਕਾਂਗੇ ਕਿ ਨਹੀਂ ਸੋ ਟ੍ਰੇਨ ਦੇ ਬਾਰੇ ਟ੍ਰੇਨ ਹੈਗੀ ਸਾਡੀ ਫਸਟ ਕਲਾਸ ਏਸੀ ਕੋਚ ਆ ਅਤੇ ਜਿਹਦੇ ਵਿੱਚ ਤੁਹਾਨੂੰ ਸਾਰੀ ਟ੍ਰੇਨ ਆਪਾਂ ਐਕਸਪਲੋਰ ਕਰਾਵਾਂਗੇ 2 ਕੈਬਿਨ ਹੋਣੇ ਉਹਦੇ ਵਿੱਚ ਐਸ ਪੀ ਦਾ ਕਿਤੇ ਹੋਰ ਕੈਬਿਨ ਹੋਊਗਾ ਸ਼ਾਇਦ ਕਨਫਰਮ ਨਹੀਂ ਹੈਗਾ ਸੋ ਤੁਹਾਨੂੰ ਉੱਥੇ ਜਾ ਕੇ ਆਪਾਂ ਟ੍ਰੇਨ ਪੂਰੀ ਦਿਖਾਵਾਂਗੇ ਕਿੰਨੇ ਦੀ ਟਿਕਟ ਹੋਈ ਕੀ ਹਿਸਾਬ ਦਾ ਉਹ ਸਾਰਾ ਕੁਛ ਉਸ ਵਲੋਗ 'ਚ ਆਪਾਂ ਦੱਸਾਂਗੇ ਉੱਦਾਂ ਦੱਸਿਆ ਸੀਗਾ ਕਿ 5000 ਦੀ ਟਿਕਟ ਹੋਈ ਆ ਪਰ ਉਹਦੇ ਵਿੱਚ ਕੀ ਇਨਕਲੂਡ ਹੈ ਇਹ ਸਾਨੂੰ ਕਨਫਰਮ ਨਹੀਂ ਹੈ ਇਹ ਤੁਹਾਨੂੰ ਆਪਾਂ ਉੱਥੇ ਜਾ ਕੇ ਟ੍ਰੇਨ 'ਚ ਬਹਿ ਕੇ ਸਾਰਾ ਕੁਝ ਦੱਸਾਂਗੇ ਇਹਦੇ ਵਿੱਚ ਬ੍ਰੇਕਫਾਸਟ ਡਿਨਰ ਲੰਚ ਇਨਕਲੂਡ ਹੈਗਾ ਕਿ ਨਹੀਂ ਹੈਗਾ ਹੋਰ ਕੀ ਇਨਕਲੂਡ ਹੈ ਸਾਰਾ ਕੁਝ ਤੁਹਾਨੂੰ ਆਪਾਂ ਅਗਲੇ ਵਲੋਗ 'ਚ ਦੱਸਾਂਗੇ ਜਦੋਂ ਆਪਾਂ ਘਰੋਂ ਨਿਕਲ ਗਏ ਸੋ ਆਪਣਾ ਲਾਸਟ ਅੱਜ ਦੀ ਰਾਤ ਹੈ ਇੱਥੇ ਕੱਲ੍ਹ ਦੀ ਰਾਤ ਅਸੀਂ ਟ੍ਰੇਨ 'ਚ ਹੋਣਾ ਇਸ ਵੇਲੇ ਹੁਣ ਰਾਤ ਦੇ 12 ਵਜੇ ਚੱਲੇ ਆ ਆਪਾਂ ਇਸ ਵਾਰ ਇੱਥੇ ਕੱਲ੍ਹ ਰਾਤੀ 12 ਵਜੇ ਅਸੀਂ ਟ੍ਰੇਨ 'ਚ ਹੋਣਾ ਵਾ 2 ਦਿਨਾਂ ਦੇ ਟ੍ਰੇਨ 'ਚ ਲੰਘਣੇ ਆ ਫਿਰ ਆਪਾਂ 4 ਤਰੀਕ ਤੱਕ ਗੋਆ ਵਾਂ 4 ਨੂੰ ਅਸੀਂ ਵਾਪਸ ਆਉਣਾ ਪਰ ਅਸੀਂ ਵਾਪਸ ਆਉਂਦੀ ਨਾਲ ਟ੍ਰੇਨ ਕਰਾਈਏ ਨਾ ਫਲਾਈਟ ਕਰਾਈਏ ਸੋ ਅਸੀਂ 2-3 ਦਿਨ ਗੋਆ ਰਹਿ ਕੇ ਫਿਰ ਦੇਖਾਂਗੇ ਕਿ ਅਸੀਂ ਵਾਪਸ ਟ੍ਰੇਨ 'ਚ ਆਈਏ ਕਿ ਉਹ ਸਾਨੂੰ ਪਤਾ ਲੱਗ ਜਾਣਾ ਵਾ ਟ੍ਰੇਨ ਦਾ ਸਫ਼ਰ ਕਿੱਦਾਂ ਦਾ ਵਾ ਜੇ ਕੰਫਰਟੇਬਲ ਵਧੀਆ ਰਿਹਾ ਸੌਖਾ ਰਿਹਾ ਵੈਸੇ ਤੁਹਾਨੂੰ ਸਾਰੇ ਕਹਿਣ ਡੇ ਕਿ ਤੁਸੀਂ ਬੜੇ ਐਫ ਤੋਂ ਜਿਹੜਾ ਵਰਡ ਹੁੰਦਾ ਉਹ ਆ ਠੀਕ ਆ ਪਰ ਅਸੀਂ ਤਾਂ ਕਰਕੇ ਟ੍ਰੇਨ ਕਰਾਈ ਕਰਾਉਣ ਨੂੰ ਆਪਾਂ ਫਲਾਈਟ ਵੀ ਕਰਾ ਸਕਦੇ ਸੀਗੇ ਕਿਉਂਕਿ ਫਲਾਈਟ ਇੱਦਾਂ ਵਾ ਸਿੱਧੀ ਅੰਮ੍ਰਿਤਸਰ ਤੋਂ ਹੋਣੀ 3 ਘੰਟੇ 'ਚ ਆਪਾਂ ਗੋਆ ਪਹੁੰਚ ਜਾਣਾ ਸੀਗਾ ਕੋਈ ਫਾਇਦਾ ਨਹੀਂ ਸੀ ਹੋਣਾ ਠੀਕ ਹੈ 3 ਘੰਟੇ 'ਚ ਬੋਰ ਹੋ ਕੇ ਆਪਾਂ ਜਾਣਾ ਕੋਈ ਗੱਲਬਾਤ ਨਹੀਂ ਹੁੰਦੀ ਜਹਾਜ਼ ਦੇ ਵਿੱਚ ਤੁਹਾਨੂੰ ਪਤਾ ਜਿੰਨਾ ਜਹਾਜ਼ 'ਚ ਸਫ਼ਰ ਕੀਤਾ ਸੀ ਕੋਈ ਗੱਲਬਾਤ ਨਹੀਂ ਕਰ ਸਕਦੇ ਠੀਕ ਹੈ ਚੁੱਪ ਕਰਕੇ ਸ਼ਾਂਤੀ ਨਾਲ ਬਹਿਣਾ ਪੈਂਦਾ ਥੋੜ੍ਹੀਆਂ ਬਹੁਤੀਆਂ ਕਲੋਲਾਂ ਲਾ ਸਕਦੇ ਹਾਂ ਪਰ ਕੀ ਫਾਇਦਾ ਹੈ ਨਾ ਟ੍ਰੇਨ 'ਚ ਪੂਰਾ ਸ਼ੁਕਲ ਮੇਲਾ ਲਾਉਂਦੇ ਜਾਵਾਂਗੇ ਹਰ ਸਟੇਸ਼ਨ 'ਤੇ ਉਤਰਾਂਗੇ ਵੀ ਠੀਕ ਹੈ ਕੀ ਪਤਾ ਇੱਕ ਅੱਧੇ ਦੀ ਟ੍ਰੇਨ ਰਹਿ ਵੀ ਜਾਵੇ ਕੁਛ ਵੀ ਹੋ ਸਕਦਾ ਵਾ ਦੂਰ ਚੀਜ਼ ਲੈਣ ਭੇਜਦੀ ਉਹਨੂੰ ਠੀਕ ਹੈ ਦੂਰ ਚੀਜ਼ ਲੈਣ ਭੇਜਦੀ ਹੈ ਮਤਲਬ ਐਡਵੈਂਚਰ ਕਰਨਾ ਸੀ ਸੋ ਤਾਂ ਕਰਕੇ ਅਸੀਂ ਟ੍ਰੇਨ ਚੂਜ਼ ਕੀਤੀ ਕਿ ਤੁਹਾਡਾ ਇੰਟਰਟੇਨਮੈਂਟ ਵਧੀਆ ਹੋਵੇ ਨਾਲੇ ਤੁਹਾਨੂੰ ਪਤਾ ਲੱਗੇ ਕਿ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਜਾਂ ਕੀ ਹਿਸਾਬ ਕਿਤਾਬ ਕਿਉਂਕਿ ਮੇਰੇ ਹਿਸਾਬ ਨਾਲ ਅਜੇ ਤੱਕ ਕਿਸੇ ਨੇ ਵਲੌਗ ਬਣਾਇਆ ਨਹੀਂ ਪੰਜਾਬ ਟੂ ਸਿੱਧਾ ਗੋਆ ਬਾਏ ਟ੍ਰੇਨ ਜਾਂ ਰੋਡ ਨਹੀਂ ਹੈਗਾ ਸੋ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵਲੌਗ ਉਹ ਸ਼ੇਅਰ ਕਰਿਓ ਅਤੇ ਬਾਕੀ ਵਲੌਗ ਦੀ ਕਰਦੇ ਆਪਾਂ ਇੱਥੇ ਐਂਡਿੰਗ ਕਿਉਂਕਿ ਹੋਟਲ ਆਪਣਾ ਹੈਗਾ ਵਾ ਗ੍ਰੈਂਡ ਹਯਾਤ ਅਤੇ ਹੁਣ ਤੱਕ ਆਪਾਂ ਘੱਟੋ ਘੱਟ ਨਹੀਂ 5 ਲੱਖ ਰੁਪਇਆ ਇਨਵੈਸਟ ਕਰ ਚੁੱਕੇ ਹਾਂ ਘਰੋਂ ਹੀ ਬਾਕੀ ਦੇਖਦੇ ਹਾਂ ਕੀ ਬਣਦਾ ਆਪਣੀ ਬੁਕਿੰਗ ਡਨ ਆ ਦਿਖਾਈ ਮਾੜੀ ਆਹ ਆਪਣਾ ਹੋਟਲ ਆ ਪੈਸੇ ਨਾ ਇਹਨੇ ਜ਼ੂਮ ਕਰੀਏ ਕਿੱਡਾ ਤੂੰ ਪੈਸਿਆਂ 'ਤੇ ਜ਼ੂਮ ਕਰਕੇ ਰੱਖਿਆ ਵਾ ਇਹ ਆਪਣਾ ਹੋਟਲ ਆ ਇਹ ਆਹ ਵਾਲਾ ਹਜੇ ਕਮਰਾ ਨਾ ਦੇਖ ਜੇ ਆਪਣਾ ਇਹ ਗ੍ਰੈਂਡ ਹਯਾਤ ਗ੍ਰੈਂਡ ਹਯਾਤ ਗੋਆ ਸੋ ਇਹੀ ਆ ਬਸ 27 ਤਰੀਕ ਤੋਂ ਲੈ ਕੇ ਇੱਥੇ ਲਿਖਿਆ ਹੋਇਆ 27 ਤੋਂ ਲੈ ਕੇ 4 ਸਤੰਬਰ ਤੱਕ 2 ਰੂਮ ਅਤੇ ਬਾਕੀ ਇਹ ਤੁਸੀਂ ਦੇਖ ਸਕਦੇ 4 ਮੈਂਬਰ ਕਿੱਦਾਂ ਹੋ ਗਿਆ ਸੱਚ 2 ਰੂਮ ਹੋ ਗਏ ਨਾ 4,16,790 ਰੁਪਏ ਹੋਏ ਆ 4 ਮੈਂਬਰ ਦਾ ਇੱਦਾਂ ਹੁੰਦਾ ਵਾ ਕਿ ਜਿੱਦਾਂ ਕਿਉਂਕਿ ਤੀਜਾ ਬੰਦਾ ਆਪਾਂ ਹੈਗਾ ਨਹੀਂ ਕੋਈ ਤਾਂ ਉਹ ਆਪਾਂ ਫਿਰ ਲਿਖਾ ਦਿੱਤਾ ਜਾਂ ਕਿਉਂਕਿ ਰਾਜੇ ਦਾ ਕਨਫਰਮ ਨਹੀਂ ਸੀ ਹੈਗਾ ਠੀਕ ਆ ਪਰ ਜੇ ਆਪਾਂ ਨਾ ਲਿਖਾਉਂਦੇ ਤੀਜਾ ਬੰਦਾ ਮਤਲਬ ਚੌਥਾ ਬੰਦਾ ਫਿਰ ਉਹਨਾਂ ਨੇ ਭਾਵੇਂ ਕਮਰਾ ਸਾਡੇ ਕੋਲ ਹੈਗਾ ਸੀ ਪਰ ਉਹਨਾਂ ਨੇ ਐਂਟਰੀ ਨਹੀਂ ਸੀ ਦੇਣੀ ਰਾਜੇ ਨੂੰ ਪਹਿਲਾਂ ਹੀ ਲਿਖਾਉਣਾ ਪੈਂਦਾ ਵਾ ਸੋ ਆਪਾਂ ਲਿਖਾ ਦਿੱਤਾ ਹੁਣ ਜੇ ਨਾ ਆਊਗਾ ਰਾਜਾ ਉਹਨਾਂ ਨੂੰ ਫਿਰ ਕੋਈ ਪ੍ਰੋਬਲਮ ਨਹੀਂ ਹੋਣੀ ਪਰ ਜੇ 3 ਲਿਖਾ ਕੇ 2 ਕਮਰੇ ਸਾਡੇ ਕੋਲ ਹੁੰਦੇ ਫਿਰ ਉਹਨਾਂ ਨੇ ਪ੍ਰੋਬਲਮ ਹੁਣ ਜੇ ਮੰਨ ਲਓ ਬਾਈ ਚਾਂਸ ਰਾਜੇ ਦਾ ਬਣ ਜਾਂਦਾ ਕਿਸੇ ਦੇ ਬਣ ਜਾਂਦਾ ਤੇ ਚੌਥਾ ਬੰਦਾ ਕਿਉਂਕਿ ਆਪਾਂ ਬੰਦੇ ਰੱਖੇ ਹੋਏ ਸੀਗੇ ਮੇਨ ਰਾਜੇ ਨੂੰ ਰੱਖਿਆ ਸੀ ਪਰ ਰਾਜੇ ਨਹੀਂ ਮਨਾ ਕਰਤਾ ਰਾਜਾ ਕਹਿੰਦਾ ਮੈਂ ਨਹੀਂ ਜਾਣਾ ਸੋ ਤਾਂ ਕਰਕੇ ਫਿਰ ਉਹ ਇੱਕ ਰੂਮ ਹੈਗਾ ਸਾਡੇ ਕੋਲ ਤੇ ਜੇ ਕਿਸੇ ਨੇ ਆਉਣਾ ਤਾਂ ਆ ਸਕਦਾ ਵਾ ਇੱਦਾਂ ਦਿਲੋਂ ਨਹੀਂ ਕਹਿਣ ਡੇ ਆਪਾਂ ਫਾਰਮੈਲਿਟੀ ਕਰਨੇ ਆ 4 ਲੱਖ ਰੁਪਇਆ ਲੱਗਾ ਵਾ ਤੇ 1 ਲੱਖ ਹੀ ਵਾਰ ਵਾਰ ਸੁਣਾਈ ਕਿ ਜਾਨਾ ਤੇ 4 ਲੱਖ ਰੁਪਇਆ ਮੈਂ ਤਾਂ ਲੱਖ ਵੀ ਲੈ ਕੇ ਆਵੇ ਨਾਲ ਕਮਰੇ ਦਾ ਅੱਛਾ ਤੇ ਬਾਕੀ ਵਲੌਗ ਤੁਸੀਂ ਦੇਖਿਓ ਅਗਲੇ ਵਧੀਆ ਲੱਗੂਗੇ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਟਲ ਵੀ ਆਪਣਾ ਬਹੁਤ ਘੈਂਟ ਆ 4 ਲੱਖ ਰੁਪਏ ਦਾ ਹੋਟਲ ਬੜਾ ਘੈਂਟ ਆ ਇਹਦਾ ਆਪਣਾ ਪ੍ਰਾਈਵੇਟ ਬੀਚ ਆ ਸਾਰਾ ਸੋ ਹੋਟਲ ਵੀ ਬਹੁਤ ਐਕਸਪਲੋਰ ਕਰਨ ਵਾਲਾ ਤੁਹਾਨੂੰ ਪੂਰਾ ਹੋਟਲ ਦਿੱਤਾ ਪ੍ਰਾਈਵੇਟ ਆਉਣਾ ਹੀ ਆ 4 ਲੱਖ ਰੁਪਇਆ ਦਿੱਤਾ ਭਾਜੀ ਦੱਸ ਭਾਜੀ ਬਸ ਕਰੀਏ ਕਿਉਂ ਨਜ਼ਰਾਂ ਲਵਾ ਲੜੀ ਯਾਰ ਉਹ ਫਲਾਈਟ ਵਾਲੀ ਗੱਲ ਨਾ ਨਜ਼ਰ ਲਵਾ ਲੈ ਇਦਾਂ ਨਾ ਹੋਏ ਬੁਕਿੰਗ ਕੈਨਸਲ ਹੋ ਜਾਂਦੀ ਨੇ ਵਲੌਗ ਤੇ ਬਾਅਦ ਚ ਪਾਉਣਾ ਭਾਈ ਇਹ ਕੱਲ ਪੈ ਜਾਣਾ ਵਾ ਕੱਲ ਪੈ ਜਾਣਾ ਠੀਕ ਹੈ ਠੀਕ ਹੈ ਚੁੱਪ ਕਰ ਜਾ ਮਿਰਚਾਂ ਮਾਰ ਦਾਂਗੇ ਉੱਤੇ ਠੀਕ ਹੈ ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ 3 ਲੱਖ ਸਬਸਕ੍ਰਾਈਬਰ ਦੇ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ ਕਿਉਂਕਿ ਬਸ 3 ਬਹੁਤ ਬਹੁਤ ਧੰਨਵਾਦ 3 ਲੱਖ ਦੇ ਸਬਸਕ੍ਰਾਈਬਰ ਵੱਧਦਾ ਸੀ ਫਿਰ ਮੈਂ ਯੂਟਿਊਬ ਤੇ ਸਰਚ ਵਗੈਰਾ ਕੀਤਾ ਉਹਨਾਂ ਨੇ ਦੱਸਿਆ
ਕਿ ਕਈ ਵਾਰ ਜਦੋਂ ਰਾਊਂਡ ਫਿਗਰ ਸਿਸਟਮ ਹੋਣ ਲੱਗਦਾ ਸਿਸਟਮ ਸਲੋਅ ਹੋ ਜਾਂਦਾ, ਪਰ ਜਦੋਂ 3 ਲੱਖ ਹੋ ਗਿਆ ਤੁਹਾਡਾ ਬਹੁਤ ਛੇਤੀ ਵਧੂਗਾ ਉਸ ਤੋਂ ਬਾਅਦ। ਸੋ ਚਲੋ ਦੇਖ ਲੈਂਦੇ ਹਾਂ ਆਹ 2-4 ਵਲੋਗਾਂ ਦੇ ਵਿੱਚ ਮੇਰੇ 3 ਲੱਖ ਕਰਾਓ, 4 ਲੱਖ ਵੀ ਖਰਚੇ ਹੀ ਹੈ 3 ਲੱਖ। ਸੋ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। 3 ਲੱਖ ਹੋਣ ਵਾਲਾ 900 ਫੋਲੋਅਰ ਘੱਟ ਆ ਸਬਸਕ੍ਰਾਈਬਰ, ਠੀਕ ਆ। ਟ੍ਰੇਨ ਦੇ ਵਿੱਚ ਸਾਡਾ 3 ਲੱਖ ਪੂਰਾ ਹੋਣਾ ਮੇਰੇ ਖਿਆਲ ਨਾਲ। ਸੋ ਮਿਲਦੇ ਹਾਂ ਨਵੇਂ ਵਲੋਗ 'ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ ਬਾਏ, ਟੇਕ ਕੇਅਰ, ਬਾਏ।